ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੇਸਾਂ ਦੇ ਪ੍ਰਤੀ ਅਥਾਹ ਸਤਿਕਾਰ ਸੀ, ਜਿਸ ਦਾ ਪਤਾ ਸਾਨੂੰ ਇਸ ਸਾਖੀ ਤੋਂ ਲੱਗਦਾ ਹੈ ਜਦੋਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜੀ ਦੇ ਵਿੱਚੋਂ ਸਿੰਘਾਂ ਦੇ ਹੁਕਮ ਦੇ ਨਾਲ ਜਾਣਾ ਮਨਜ਼ੂਰ ਕੀਤਾ ਤਾਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੋੜੇ ਲਾ ਦਿੱਤੇ ਅਤੇ ਸਿੰਘਾਂ ਨੇ ਬੇਨਤੀ ਕੀਤੀ ਕਿ ਸਾਹਿਬ ਅੱਗੇ ਰਸਤਾ ਕੰਡਿਆਲਾ ਹੈ ਅਤੇ ਠੰਡ ਵੀ ਬਹੁਤ ਹੈ, ਕਿਰਪਾ ਕਰਕੇ ਆਪ ਜੋੜੇ ਆਪਣੇ ਚਰਨਾਂ ਦੇ ਵਿੱਚ ਪਾ ਲਓ। ਸਾਹਿਬ ਨੇ ਅੱਗੋਂ ਫਰਮਾਇਆ ਕਿ ਜੰਗ ਲੜਦਿਆਂ ਮੇਰਿਆਂ ਸਿੰਘਾਂ ਸ਼ਹੀਦਾਂ ਦੇ ਸੱਟਾਂ ਵੱਜੀਆਂ, ਦਸਤਾਰਾਂ ਲਹੀਆਂ ਅਤੇ ਇੱਥੋਂ ਤੱਕ ਕਈਆਂ ਦੇ ਕੇਸ ਵੀ ਖੁੱਲ੍ਹ ਗਏ ਹਨ ਅਤੇ ਮੈਂ ਨਹੀਂ ਚਾਹੁੰਦਾ ਕਿ ਜਦੋਂ ਰਾਤ ਦੇ ਹਨੇਰੇ ਦੇ ਵਿੱਚ ਮੈਂ ਇੱਥੋਂ ਨਿਕਲਾਂ ਤਾਂ ਕਿਸੇ ਦੇ ਕੇਸਾਂ ਦੇ ਨਾਲ ਮੇਰੀ ਜੁੱਤੀ ਲੱਗ ਜਾਵੇ ਅਤੇ ਮੈਂ ਬੇਅਦਬੀ ਕਰਨ ਦਾ ਭਾਗੀ ਬਣ ਜਾਵਾਂ। ਨਾਲੇ ਜਿਹਨਾਂ ਕੇਸਾਂ ਦੇ ਵਿੱਚ ਅੰਮ੍ਰਿਤ ਦੇ ਛਿੱਟੇ ਲਗਾ ਕੇ ਪਵਿੱਤਰ ਕੀਤਾ ਗਿਆ ਹੋਵੇ ਉਹਨਾਂ ਨਾਲ ਜੁੱਤੀ ਛੂ ਜਾਵੇ, ਇਹ ਕਿਵੇਂ ਬਰਦਾਸ਼ਤ ਹੋ ਸਕਦਾ ਹੈ? ਇਸ ਲਈ ਮੈਂ ਪੈਰਾਂ ਦੇ ਵਿੱਚ ਜੋੜੇ ਨਹੀਂ ਪਾਵਾਂਗਾ। ਇਸ ਲਈ ਮੈਨੂੰ ਕਿੰਨੀ ਵੀ ਦੁੱਖ ਤਕਲੀਫ ਕਿਉਂ ਨਾ ਝੱਲਣੀ ਪਵੇ, ਮੈਨੂੰ ਉਹ ਮਨਜ਼ੂਰ ਹੈ, ਪਰ ਕੇਸਾਂ ਦੀ ਬੇਅਦਬੀ ਹੋਵੇ ਇਹ ਮੈਨੂੰ ਕਦੇ ਮਨਜ਼ੂਰ ਨਹੀਂ। ਸਰਦੀ ਦੀ ਰਾਤ ਸੀ ਅਤੇ ਕੰਡਿਆਲੇ ਜੰਗਲ ਵਿੱਚੋਂ ਨੰਗੇ ਪੈਰੀ ਚੱਲਣ ਨਾਲ ਮਾਛੀਵਾੜੇ ਤੱਕ ਪੁੱਜਣ ਤੱਕ ਉਹਨਾਂ ਦੇ ਕੋਮਲ ਚਰਨਾਂ ਨੂੰ ਜ਼ਾਲਮ ਕੰਡਿਆਂ ਨੇ ਛੱਲਣੀ ਕਰ ਦਿੱਤਾ, ਪਰ ਇਸ ਤਕਲੀਫ ਨੂੰ ਉਹਨਾਂ ਬਿਲਕੁਲ ਅਣਗੋਲਿਆ ਕਰ ਦਿੱਤਾ। ਇਸ ਸਾਖੀ ਨੂੰ ਜਾਣਨ ਤੋਂ ਮਗਰੋਂ ਸਾਡੇ ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਰਹਿਣਾ ਚਾਹੀਦਾ ਕਿ ਗੁਰੂ ਦੇ ਸਿੱਖ ਲਈ ਕੇਸ ਕਿਤਨੀ ਵੱਡੀ ਮਹਾਨਤਾ ਦਾ ਦਰਜਾ ਰੱਖਦੇ ਹਨ। ਤਦੇ ਹੀ ਤਾਂ ਹਰ ਸਿੱਖ ਹਰ ਰੋਜ਼ ਅਰਦਾਸ ਕਰਦੇ ਸਮੇਂ ਸਿੱਖੀ ਨੂੰ ਕੇਸਾਂ ਸਵਾਸਾਂ ਨਾਲ ਜਿਉਣ ਦੀ ਅਰਜ਼ੋਈ ਕਰਦਾ ਹੈ, ਬੇਨਤੀ ਕਰਦਾ ਹੈ, ਅਰਦਾਸ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।